कालिया चिट्टिया खट्टिया मिट्टिया आउन लगिया खबरा अजकल आउन लगिया खबरा कैरी आउन खबरा कैरी आउन खबरा कैरी आउन कैरी आउन कैरी आउन खबरा कैरी आउन खबरा कैरी आउन खबरा कैरी आउन कैरी आउन कैरी आउन खबरा जदों बरसात ते थोड़ी थोड़ी कणी मैं हाँ तुहाडा अपना पप्पू ते कैरी ऑन खबरां ते तुसीं देख रहे हो सनसने दी खंचने। अज दी खबर बड़ी ही हाल बेहाल करन वाली है। एक बंदे ने मौसम विभाग दे विच जा के ते उत्थों दे कर्मचारी नूं मारियां झिड़कां। जी हाँ, गल दरअसल उदों दी आ जदों मौसम विभाग ने कहा भी अगले 4 दिन तक फलानी जगह दे उत्ते बिल्कुल भी बारिश नहीं होएगी, हनेरी नहीं आएगी, हवा नहीं चलेगी। बस फिर की सी, सेम जगह दे उत्ते एक बंदे ने 2 दिन बाद ब्याह रख लिया। उस दिन छम छम कर दी बारिश पई, तूफान आ गया, टेंट उठ गया, रसगुल्ले उठ के गवांडियां दे घरे पै गए, दाल च पनीर डिग गया, गोलगप्पियां दी कांजी च गजरेला पै गया ते सारा समान खराब हो गया। बस इसे गल का गुस्सा करते हुए उस बंदे ने मौसम विभाग जाके कर्मचारी का फेंडा लाया ते मचाई सनसने दी ठनठने। कट कर ला मुन्ना मुन्ना ओ मुन्ना ओके ओके हो गया। इधरा इधरा आया यार इधरा करो खड़ा है यहाँ। ध्यान कितने तेरा ध्यान कितने तेरा दुकान ते दुकान ते की मतलब ध्यान की दुकान है साडे महल्ले मतलब तेरा ध्यान कैमरे च नहीं है। ओ यार काम च सी क्यों डिस्टर्ब करी जाना बापू एवें बोली जाना तू। तेरा ध्यान मोबाइल च सी मुन्ना मैं कैमरे च सी यार। की करदा मैं को काम कर रहा तेनू की ये काम किहड़ा काम है मोबाइल च करना बड़े काम होंगे एडिटर ना गल्लां करनी होंदियां कि इदां नहीं कटना उदां कटना बड़े काम होंगे। कुड्डा तू सुभाष गई एडिटर ना गल्लां करनी होंदियां ना तैनू कैमरा चलाउण दी अकल ना तैनू काम दी अकल मैनूं समझ नहीं आउंदी तैनू रखा क्यों होया चैनल ते कैमरा चलाउण लई जिहड़ा तुसीं नहीं करदे। मैं करदा तू नहीं करदा तू मोबाइल च बड़ा रहिंदा तैनूं दस्सां मेरा काम काम छड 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 मैं नहीं छड मोबाइल मेरा फोन दे दे नहीं तू कर ला फिर काम कर ध्यान मोबाइल देना इंपोर्टेंट है ना मेरा फोन दे यार मैं काम ही करता पे इत्थे गल चलदी पे बहुत इंपोर्टेंट। अज तो बाद जे तू मैं जो खबर देनी आ ते तेन मैं मोबाइल च लग्या वेखदा मैं मोबाइल बाद च तोड़ूंगा पहला तेरे मैं तेरी मैं नासा तोड़ूंगा पहला। यार मैनू सारा पता तू की क्या यार सारा पता तेनू पता होए ना तू कैमरामैन ना होवे क्रिएटिव हेड होवे मैं बन जाना देखी सवा बन जाना तेनू तेन बन दोगी ओ की ना ओदा रूपकार तू भी जाके डोली चत्त वधिया खबर पढ़न दी भज जा चल चल सर मैं थोड़ा एक गल बोला सर मेनू ना सब तो ज्यादा खुशी हैगी है थोड़े वापस आन दी। डोली थैंक यू पर मैं मिठाई तो लेके नहीं आया। सर थोनू की लगता कि मैं लालची हाँ लगता नहीं तू हैगी है। अब मजाक कर दे सी सर पर मैं सच्ची कह रही हूँ मेनू बहुत खुशी है सर मतलब पुरानी टीम वापस तो मिल गई। वैसे सच पूछो ना खुश तो मैं भी बहुत सर जो तो तुसी उत्थे गए सिगे चीज़ां सीखन ते तुसी उत्थों की नोट करके आए हो। मैं ना मैं एक चीज़ सीखी सी जिहड़ी कि मैनूं बहुत वधिया लगी कि अजकल कोई भी चीज़ चलानी है ना ते उसका सोशल मीडिया ते होना बहुत जरूरी है। एग्जैक्टली मैं भी यही सेम सोच रही सी कि जिहड़ा साडा चैनल है ना क्यों ना उहनूं आपां सोशल मीडिया ते ना बहुत प्रमोट करिए बूस्ट करिए बूस्ट करिए तैनूं अपने सोशल मीडिया चलाउण दी फुरसत मिले तां तू चैनल ते सोशल मीडिया वल फोकस करेंगी। बिल्कुल बिल्कुल तू ते जिवें अपना सोशल मीडिया चलांदी नहीं बैठी रहिंदी है ना। हाँ चलांदी हाँ मैं ते रील्स भी पाउंदी हाँ पर यार तेरे वांगू नहीं फिल्टर ला ला के फोटोआं पाउणा मतलब तुहानूं पता सर इत्थे घर दे ना नूं फिल्टर लगा पहचानदे ने जे बिना मेकअप तों घरे चल जाए ना उह कहिंदे ने कुड़े कित्थों आई है तू की चाहिदा सी तू क्यों सड़ी पई है तेरे फोन च फिल्टर है नहीं
ओहो एक्चुअली मैं भूल गई सी जे फिल्टर भी लगा लेगी ना इहदा मुंह फिर भी इदां दा ही लगना है क्योंकि फिल्टर भी उहनां दे सूट करदा ना जिन्हां दा सोहना होवे फेस तां ही जचदे ने फिल्टर भी इहदी फिल्टर भी नहीं जचना हां हो गया मैं बोल दिया सर मैनू ना मसा पसंद नहीं है का फिल्टर ला ला के फोटो पाणियां सर नेचुरल ब्यूटी बस करो तुसीं फिर शुरू हो गई हां तुसी मैनू ये दसो कि चैनल नू सोशल मीडिया ते प्रमोट करन दे हक च कौन कौन है मैं बस फिर फाइनल हो गया की सर मैं बिल्लू सर नू कहांगा कि अपने सोशल मीडिया दे चैनल दी आईडी दा पासवर्ड तुहानू दे दवे अज तो बाद तुसी मैनेज कर लो बिल्कुल सही है तुसी ना इदां करियो मैनू उहनां तों पासवर्ड लैके दे दियो ते मैं डॉली नू कह दूंगी ये सब कर देगी की कर देगी है तेरा अपना नेट पैक मुक्या जड़ा तू मेनू कह रही है एक्सक्यूज मी मैं क्रिएटिव हेड हां मेनू और भी बड़े सारे काम होंदे है ओहो ते मैं भी ना रिपोर्टर हां नाले तेनू ना कोई काम नहीं होंदा क्योंकि तेनू अपना काम ते करना नहीं आंदा ते तू मेनू कह रही है ताइयो पहली गल ते ये है ना कि तेनू सोच समझ के गल करनी चाहिए क्योंकि मैं तेरी सीनियर हां कादी सीनियर तेनू सीनियर दे स्पेलिंग आंदे तूने जूनियर दे स्पेलिंग सीख ठीक है नाले सर इधर आओ ਤੁਹਾਨੂੰ ਪਤਾ ਹੈ ਇਹਨੇ ਨਾ ਸਾਡੇ ਹੈਡ 'ਤੇ ਟੂਨਾ ਕਰਾਇਆ ਤਾਂ ਹੀ ਉਹਦੇ ਆਫਿਸ 'ਚ ਟਿੱਕੀ ਹੋਈ ਹੈ ਨਾਲੇ ਸਰ ਤੁਸੀਂ ਜੋ ਵੀ ਗੱਲ ਕਰਨੀ ਹੁੰਦੀ ਹੈ ਨਾ ਇਹਨੂੰ ਕਿਆ ਕਰੋ ਵੈਸੇ ਵੀ ਨਾ ਮੇਰੇ ਨਿਊਜ਼ ਦੇ ਅੰਦਰ ਟਾਈਮ ਹੋ ਰਿਹਾ ਮੈਂ ਚੱਲੀ ਹਾਂ ਸੋ ਥੈਂਕ ਯੂ ਬਾਏ ਜਾਓ ਸਰ ਕੋਈ ਗੱਲ ਨਹੀਂ ਤੁਸੀਂ ਨਾ ਮੈਨੂੰ ਬਸ ਜੀ ਬਾਕੀ ਕੰਮ ਮੈਂ ਆਪ ਹੀ ਕਰ ਲੂੰਗਾ ਤੁਸੀਂ ਜਾਓ हेलो दोस्तों 5:17 समय हो रहा है तो बिल्लू सर शांति मैडम के इशारों से नचना शुरू हो रहा है हेलो जी मैं तुम्हारी अपनी डॉली ते मेरा मुंह इधर जिवें होती है काली हेलो जी मैं तुम्हारी अपनी रूप ते मैं है इस चैनल की क्रिएटिव इस गल दे मेरे को कोई नहीं प्रूफ पर जो बॉस दी गलबात है वो फिर बॉस दी गलबात ही है आखिर दे विच इस चैनल दा बॉस मैं ही हां जब तक मैं कर नहीं दिंदा टॉस छेती चाल आगे पहुंच जा मेरे कोल बॉस बॉस छेती जल्दी जल्दी चाल आ कहनी ते मैं तेनू मेरे सर तुसी नहीं जल्दी चाल लेके आ भी गए जी की हो रहा है सब कुछ बैठो जी किथे सारे सर इथे होने जी सारे तुहाडे सामने मैं बाकी भी इथे किथे होने जी ए की करी जांदा फोन च सर काम करदा होना सारे अपना अपना काम करन आउंदे आ ए भी अपना कोई काम ही करदा होना फिर मुन्ना ਨਾ ਓਏ ਹਾਂਜੀ ਸਰ ਹੋ ਜੂਗਾ ਜੀ ਕੰਮ ਹੋ ਜੂਗਾ ਕੱਲ ਕਰ ਲੂੰਗਾ ਜੀ ਉਹ ਬੇਵਕੂਫਾ ਕੀ ਹੋ ਜੂਗਾ ਨਹੀਂ ਨਹੀਂ ਅੱਜ ਹੀ ਕਰਾ ਦੇਣਾ ਜੀ ਹੋ ਜੂਗਾ ਐ ਤੱਕ ਦਿਨਾਂ ਦਿਨ ਤੁੰਨਾ ਜੀ ਪਹਿਲਾਂ ਗੱਲ ਸੁਣੋ ਮੇਰੀ ਮੁੰਨਾ ਜੀ ਪਹਿਲਾਂ ਸਰ ਦੀ ਗੱਲ ਤੇ ਸੁਣ ਲਓ ਫਿਰ ਹਮੀ ਭਰੀ ਦੀ ਹੁੰਦੀ ਆ ਕੀ ਪਤਾ ਸਰ ਨੇ ਤੁਹਾਡੀ ਜਾਨ ਹੀ ਮੰਗ ਲਈ ਹੋਵੇ ਹਾਂਜੀ ਜਾਨ ਮੰਗ ਉਹ ਜਾ ਯਾਰ ਬਹੁਤ ਸਾਰਾ ਮੈਸੇਜ ਗਲਤ ਕਰਾਤਾ ਤੂੰ ਉਹ ਮੈਂ ਤੇਰੇ ਨਾਲ ਗੱਲ ਕਰ ਰਿਹਾ ਤਾਂ ਤੂੰ ਆ ਫੋਨ 'ਚ ਬੜੀ ਬੈਠਾ ਦਿਮਾਗ ਠੀਕ ਤੇਰਾ ਸਰ ਮੈਂ ਕੰਮ ਦੀ ਗੱਲ ਹੀ ਕਰ ਰਿਹਾ ਜੀ ਮੈਂ ਹੋਰ ਅਰਗਾ ਨਹੀਂ ਆ ਕਿ ਐਵੇਂ ਫੋਨ 'ਤੇ ਲੱਗਾ ਰਵਾਂ ਕੰਮ ਹੀ ਕਰ ਰਿਹਾ ਜੀ ਕਿੱਥੇ ਆ ਸਾਰੇ ਮੋਹਣ ਨਾਲ ਗੱਲ ਕਰਨੀ ਅੱਜ ਸਰ ਮੈਨੂੰ ਕੀ ਪਤਾ ਸੀ ਮੈਨੂੰ ਪੁੱਛ ਕੇ ਜਾਂਦੇ ਜੀ ਉਹ ਇੱਥੇ ਰੋਟੀ ਪਾਣੀ ਖਾਂਦੇ ਹੋਣੇ ਤੁਸੀਂ ਦੱਸੋ ਕੋਈ ਕੰਮ ਆ ਗੱਲ ਇੱਦਾਂ ਵੀ ਕਿ ਮੇਰਾ ਸਾਰਾ ਫਰੈਂਡ ਸਰਕਲ ਨਾ ਜਿਹੜਾ ਹਾਂਜੀ ਹਾਂਜੀ ਉਹ ਕਹਿ ਰਿਹਾ ਕਿ ਬਿੱਲੂ ਭਾਅ ਜੀ ਤੁਹਾਡਾ ਚੈਨਲ ਬਹੁਤ ਵਧੀਆ ਚੱਲ ਰਿਹਾ ਕਿਹੜੇ ਸੋਹਣੇ ਸੋਹਣੇ ਤੁਸੀਂ ਪ੍ਰੋਗਰਾਮ ਬਣਾਉਂਦੇ ਹੋ ਇਹ ਸਾਰੇ ਪ੍ਰੋਗਰਾਮ ਤੁਸੀਂ ਸੋਸ਼ਲ ਮੀਡੀਆ ਤੇ ਕਿਉਂ ਨਹੀਂ ਲੈ ਕੇ ਆਉਂਦੇ ਸਰ ਫਿਰ ਤੇ ਤੁਸੀਂ ਬਿਲਕੁਲ ਸਹੀ ਟਾਈਮ ਤੇ ਆਏ ਹੋ ਜੀ ਇੱਥੇ ਇਹੀ ਗੱਲਬਾਤ ਚੱਲ ਰਹੀ ਸੀਗੀ ਆ ਸੋਸ਼ਲ ਮੀਡੀਆ ਬਾਰੇ ਜੀ ਅੱਛਾ ਹਾਂਜੀ ਹਾਂਜੀ ਇੱਕ ਮਿੰਟ ਰੁਕ ਤੂੰ ਇਹ ਸੋਸ਼ਲ ਮੀਡੀਆ ਕੀ ਹੁੰਦਾ ਤੁਸੀਂ ਰੁਕੋ ਜ਼ਰਾ ਮੈਂ ਤੁਹਾਨੂੰ ਬਾਅਦ ਚੋਂ ਦੱਸਦਾ ਯਾਰ ਇਹ ਤੇ ਗੱਲ ਬੜੀ ਵਧੀਆ ਉਹ ਆ ਕਿ ਸਿਆਪਾ ਪੈ ਗਿਆ ਹੁਣ ਉਹ ਤੂੰ ਠੀਕ ਹੈ ਆ ਫੇਰ ਫੋਨ 'ਚ ਵੜ ਗਿਆ ਸਰ ਸਰ ਦੇਖੋ ਮੈਂ ਕੰਮ ਦੀ ਗੱਲ ਕਰ ਰਿਹਾ ਜੀ ਤੁਸੀਂ ਮੈਨੂੰ ਬਾਰ ਬਾਰ ਡਿਸਟਰਬ ਕਰ ਰਹੇ ਹੋ ਇਹਦੇ ਨਾਲ ਆਪਣਾ ਕੰਮ ਖਰਾਬ ਹੋ ਸਕਦਾ ਜੀ ਇੱਕ ਮਿੰਟ ਇਧਰ ਇਹ ਆਪਣੇ ਤੋਂ ਕੀ ਭਾਵ ਤੇਰਾ ਮਤਲਬ ਸਰ ਇਹ ਚੈਨਲ ਆ ਨਾ ਜੀ ਤੇ ਫਿਰ ਆਪਣੇ ਕੰਮ ਹੋਇਆ ਨਾ ਜੀ ਗੁੱਡ ਗੁੱਡ ਵੈਰੀ ਨਾਈਸ ਸੌਰੀ ਫੋਰ ਮੇਰੇ ਵੱਲੋਂ
लगा रहे। पर मैंने कोई दसेगा ये सोशल मीडिया की होंगे? शांति जी देखो मैं तुम्हें क्या ना मैं तुम बाद चो आप ही सारा कुछ समझा दा यार। ये तो वधिया गल है। वैसे मीटिंग च बैठा कौन कौन है? सर मैं ज्यादा नहीं पता जी कुछ। हाँ वैसे डॉली मैडम अंदर बैठे हुए ने जी। अच्छा अपना उन्होंने कह दो कि सारे अपने अपने काम से भी ध्यान दें ठीक है मुन्ना? ਤੇ ਸਰ ਨਾਲ ਰੂਪ ਮੈਡਮ ਵੀ ਅੰਦਰ ਹੀ ਨੇ। ਮੈਂ ਕੀ ਕਰਨਾ ਜੇ ਰੂਪ ਬੈਠੀ ਅੰਦਰ? ਨਹੀਂ ਨਹੀਂ ਸਰ ਮੈਂ ਵੈਸੇ ਦੱਸਿਆ ਜੀ ਤੁਸੀਂ ਕੋਈ ਗੱਲਬਾਤ ਕਰਨੀ ਹੋਣੀ ਡਿਸਕਸ਼ਨ ਮੀਟਿੰਗ ਮੀਟਿੰਗ। ਓਹ ਹਾਂ ਹਾਂ ਮੈਂ ਦਰਅਸਲ ਗੱਲ ਕਰਨੀ ਸਾਰਿਆਂ ਨਾਲ। ਤੂੰ ਇੱਕ ਕੰਮ ਕਰੀ ਕਿ ਜਿੱਦਾਂ ਹੀ ਮੀਟਿੰਗ ਖਤਮ ਹੁੰਦੀ ਆ ਇਹਨਾਂ ਨੂੰ ਕਹਿ ਦੀ ਕਿ ਮੈਨੂੰ ਆ ਕੇ ਮਿਲਣ। ਧੰਨ ਹੋ ਗਿਆ ਉਹ ਛੱਡ ਦੇ ਇਹਨੂੰ ਹੁਣ काम नहीं कर रहा जी। कोई दसेगा मैनू ये हुंदा की है सोशल मीडिया? सोशल मीडिया अच्छा हाँ। मैं तुम दसदा पर एक मेरा ऑफिस च एक फोन आने वाला मैं जरिया तू दसी सोशल मीडिया है मैं आया अग्या। हाँ जी तू दस की हुंदा सोशल मीडिया? जिदा मैडम सोशल मतलब की समाज, समाज मतलब की सोशल, जिदा समाज च कीड़ियां होंदियां ना एदी सोशल च मीडिया होंदी है जी। पता नहीं की बोल गया मेरे ते कख पल्ले नहीं पिया इत्थे सारे अनपढ़ ने। मिठी मिठी लगे जुदाई सोनिया जे तू मिले मिल जे खुदाई सोनिया। प्यार तेरा रूनु बलौरी रंग करदा बिना ते थो रहना सानू बड़ा तंग करदा। बिना ते थो रहना सानू बड़ा तंग करदा। असी तेरे हाँ असी तेरे तेरे प्यार जी शुदाई सोनिया जे तू मिले मिल जे खुदाई सोनिया। मिठी मिठी लगे जुदाई सोनिया जे तू मिले मिल जे खुदाई सोनिया। हाथ नहीं छड़ना हाथ नहीं छड़ना। अमन ने छड़ दिया रे मैनू की हो गया यार तेनू की करी जाना यार तू की होया बस तू डरी की जाना यार तू दूर हो के बैठ मैं तो ਲੈ ਕੀ ਹੋਇਆ ਤੂੰ ਡਰੀ ਕਿ ਜਾਣਾ? ਨਹੀਂ ਤੂੰ ਪਿੱਛੇ ਹੋ ਗਿਆ ਇੱਧਰ ਆ। ਓ ਯਾਰ ਮੈਂ ਉਹਨਾਂ ਨੂੰ ਡਰੀ ਕਿ ਜਾਣਾ? ਮੈਂ ਤੈਨੂੰ ਕਹਿੰਦਾ ਪਿਆ ਮੈਨੂੰ ਟੱਚ ਨਾ ਕਰ ਦੂਰੇ ਗੱਲ ਕਰ ਮੇਰਾ। ਯਾਰ ਮੈਂ ਤੈਨੂੰ ਥੋੜੀ ਕੁਛ ਕਿਹਾ? ਮੈਂ ਤੇ ਸੁਪਨਾ ਦੇਖ ਰਿਹਾ ਸੀ। ਤੇ ਆਪਣੇ ਸੁਪਨੇ ਚ ਮੈਨੂੰ ਕਦੋਂ ਵੜ ਜਾਂਦਾ ਯਾਰ ਤੂੰ? ਤੂੰ ਗਲਤ ਸਮਝ ਰਿਹਾ ਮੈਂ ਤੇ ਸੁਪਨਾ ਲੈ ਰਿਹਾ ਸੀ। ਅੱਛਾ ਤੇ ਸੁਪਨੇ ਵਿੱਚ ਇੱਕ ਕੁੜੀ ਸੀ ਉਹਦੀ ਚੁੰਨੀ ਤੇ ਉਹਦਾ ਹੱਥ ਸੀ। ਯਾਰ ਸੁਪਨਾ ਤੇਰਾ ਕੁੜੀ ਨੂੰ ਦੇਖ ਤੂੰ ਮੈਨੂੰ ਕਦੋਂ ਦੇਖੀ ਜਾਂਦਾ ਵਿੱਚ ਵਿੱਚ? ਯਾਰ ਮੈਂ ਤੈਨੂੰ ਥੋੜੀ ਕੁਛ ਕਿਹਾ ਤੂੰ ਐਵੇਂ ਡਰੀ ਜਾਂਦਾ ਯਾਰ। ਯਾਰ ਮੁੰਨਾ ਮੈਂ ਤੈਨੂੰ ਕਹਿ ਰਿਹਾ ਮੈਨੂੰ ਟੱਚ ਨਾ ਤੂੰ ਮੈਂ ਤੈਨੂੰ ਗੱਲ ਕਵਾਂ ਕਿ ਤੂੰ ਨਾ ਠਰਕੀ ਹੈਗਾ? ਮੈਂ ਕੈਮਰਾਮੈਨ ਹੈਗਾ। ਆਓ ਪਰ ਤੂੰ ਠਰਕੀ ਕੈਮਰਾਮੈਨ ਹੈਗਾ? ਯਾਰ ਤੂੰ ਡਰੀ ਯਾਰ ਮੈਂ ਤੈਨੂੰ ਕਹਿੰਦਾ ਮੈਨੂੰ ਹੱਥ ਨਾ ਲਾ ਯਾਰ। ਗੱਲ ਤੂੰ ਸੁਣਾ ਤੈਨੂੰ ਕਹਿੰਦਾ ਮੈਨੂੰ ਹੱਥ ਨਾ ਲਾ ਮੈਂ ਯਾਰ ਮੈਂ ਤੈਨੂੰ ਇਹਨੂੰ ਪਤਾ ਨਹੀਂ ਕੀ ਹੋ ਗਿਆ ਕਿਹੜੀ ਉਹਦੀ ਚੁੰਨੀ ਅੱਜ ਤਾਂ ਮੁਖੜਾ ਦੇਖ ਹੀ ਲੈਣਾ ਸੀ। ਤੇਰੀ ਬਸ ਰੀਲ ਬਣਾ ਤਾਂ? ਹਾਂ ਹਾਂ ਠੀਕ ਹੈ ਮੈਂ ਟ੍ਰੈਂਡਿੰਗ ਨਾ ਬਣਾਏਂਗੀ ਨਾ। ਓਏ ਸੌਰੀ ਮੈਡਮ ਜੀ ਸੌਰੀ ਮੈਮ ਕੁਝ ਨਹੀਂ ਹੋਇਆ ਕੁਝ ਨਹੀਂ ਹੋਇਆ। ਕੀ ਹੋਇਆ ਦੱਸ ਤੂੰ ਡਰਿਆ ਕਿਉਂ ਹੈ? ਮੈਡਮ ਜੀ ਮੁੰਨਾ ਨੇ ਮੈਨੂੰ ਹੱਥ ਪਾ ਲਿਆ। ਓ ਤੈਨੂੰ ਮੁੰਨਾ ਨੇ ਮਾਰਿਆ? ਨਹੀਂ ਮੈਡਮ ਜੀ ਮਾਰਿਆ ਨਹੀਂ ਮੈਡਮ ਜੀ ਮੁੰਨਾ ਮੈਨੂੰ ਪੈ ਗਿਆ। ਮੁੰਨਾ ਕੁੱਤਾ ਹੈਗਾ ਜਿਹੜਾ ਤੈਨੂੰ ਪੈ ਗਿਆ? ਹੋਰ ਕਿਦਾਂ? ਇਹ ਮੁੰਨਾ ਨੇ ਮੈਨੂੰ ਹੱਥ ਪਾ ਲਿਆ। ਹਾਂ ਉਹਨੇ ਤੇਰਾ ਪਰਸ ਚੋਰੀ ਕਰ ਲਿਆ। ਬੜਾ ਹੀ ਬਦਤਮੀਜ਼ ਹੈ ਯਾਰ। ਪਰਸ ਨਹੀਂ ਚੋਰੀ ਕੀਤਾ, ਤੁਹਾਨੂੰ ਮੈਂ ਕਿੱਦਾਂ ਦੱਸਾਂ ਉਹਨੇ ਕੀ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਹੈ? ਤੇ ਦੱਸ ਨਾ ਉਹਨੇ ਤੇਰਾ ਕੀ ਖੋਇਆ? ਦੇਖੋ ਮੈਂ ਤੁਹਾਨੂੰ ਦੱਸਦਾ ਮੈਡਮ ਜੀ ਮੁੰਨਾ ਜੋ ਹੈਗਾ ਨਾ ਉਹ ਦਿਖਦਾ ਨਹੀਂ ਹੈਗਾ। ਹੈ ਅੱਬ ਦਿਖਦਾ ਨਹੀਂ ਹੈਗਾ ਮਤਲਬ? ਹੈਗਾ ਪਰ ਜੋ ਹੈਗਾ ਉਹ ਨਹੀਂ ਹੈਗਾ। ਤੂੰ ਸਾਨੂੰ ਨਾ ਸਹੀ ਤਰੀਕੇ ਨਾਲ ਸਮਝਾ ਹੈਗਾ ਨਹੀਂ ਹੈਗਾ ਇਹ ਕੀ ਲਾਈ ਹੋਈ ਤੂੰ? ਮੈਨੂੰ ਆ ਕੇ ਬਿਠਾ ਉਹਨੇ। ਮੁੰਨਾ
ਤੁਹਾਨੂੰ ਦੱਸਣ ਦਾ ਕੋਈ ਫਾਇਦਾ ਨਹੀਂ ਹੈਗਾ। ਮੈਂ ਜਾ ਕੇ ਨਾ ਬੌਸ ਨੂੰ ਦੱਸਦਾ। ਯਾਰ ਕਿੰਨੀ ਚੀਪ ਗੱਲ ਹੈ, ਮੈਂ ਮੁੰਨੇ ਤੋਂ ਐਕਸਪੈਕਟ ਨਹੀਂ ਕੀਤਾ ਸੀ ਯਾਰ। ਯਾਰ ਮੈਂ ਤੈਨੂੰ ਭਰਾ ਸਮਝਦੀ ਸੀ ਆਪਣਾ। ਮੈਂ ਤੇ ਇਸ ਮੁੰਨੇ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਆ ਗਈਆਂ ਯਾਰ। 24 ਘੰਟੇ ਫੋਨ ਤੇ ਲੱਗਾ ਰਹਿੰਦਾ। ਮੇਰੀ ਗੱਲ ਸੁਣੋ, ਮੈਨੂੰ ਕਦੇ ਦੇਖਿਆ ਕਿ ਮੈਂ ਫੋਨ ਤੇ ਗੱਲ ਕਰ ਰਹੀ ਹਾਂ? ਮੈਂ ਆਪ ਦੇਖਿਆ ਉਹਨੂੰ, ਮੈਂ ਗੱਲ ਕੀਤੀ, ਮੈਂ ਕਿਹਾ ਮੁੰਨਾ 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 ਤਾਂ ਲੱਗਾ, ਤਕਤ ਤੂੰ ਨਾ ਫੋਨ ਤੇ ਲੱਗਾ ਪਿਆ। ਉਹਨੂੰ ਵਾਜਾ ਮਾਰੀ ਚੱਲੋ, ਦੇਖਦਾ ਹੀ ਨਹੀਂ ਲੱਗਦਾ ਕਿ ਮੁੰਨਾ ਨੇ ਜਿਹੜਾ ਉਹ ਬੋਦਲ ਗਿਆ ਹੋਇਆ, ਪਾਗਲ ਹੋ ਗਿਆ, ਪਾਗਲ ਹੋ ਗਿਆ, ਪਾਗਲ ਹੋ ਗਿਆ, ਬੇਵਕੂਫ ਆਸ਼ਕੀ ਚ ਪਾਗਲ ਹੋ ਗਿਆ। ਹਾਂ ਬਈ ਸਰ। ਮਾਰਨਿੰਗ ਸਰ। ਕੀ ਕਰਦੇ ਬੈਠੇ ਤੇ? ਸਰ ਕੰਮ ਕਰਨ ਲੱਗੇ ਸੀਗੇ, ਹੋਰ ਅਸੀਂ ਇੱਥੇ ਬਹਿ ਕੇ ਸੱਪ ਸੀੜੀ ਖੇਡਣੀ ਜੀ। ਤੂੰ ਉਹਨਾਂ 'ਚ ਬਾਂਹ ਸੰਭਾਲ ਕੇ ਗੱਲ ਕਰਿਆ ਕਰ ਮੇਰੇ ਨਾਲ। ਸਰ ਤੁਸੀਂ ਤੇ ਰੂੜੀ ਹੋ ਗਏ ਜੀ, ਗੁੱਸਾ ਕਰ ਗਏ। ਹਾਂ ਸ਼ੁਕਰ, ਕੀ ਕਹਿ ਰਿਹਾ ਸੀ? ਸਰ ਮੀਟਿੰਗ ਲਈ ਚੱਲੇ ਸੀ, ਕੁਛ ਡਿਸਕਸ਼ਨ ਕਰਨੀ ਸੀਗੀ। ਹਾਂਜੀ ਸਰ, ਅਸੀਂ ਬਸ ਉਹ ਸੋਸ਼ਲ ਮੀਡੀਆ ਵਾਲਾ ਜਿਹੜਾ ਕਨਸੈਪਟ ਹੈ ਨਾ, ਉਹ ਡਿਸਕਸ ਕਰ ਰਹੇ ਸੀ। ਤੁਸੀਂ ਹਾਲੇ ਤੱਕ ਇਸੇ ਟੌਪਿਕ 'ਤੇ ਬੈਠੇ ਹੋ? ਉਹ ਆਈਡੀਆ ਛੱਡੋ, ਇਹ ਦੱਸੋ ਕਿ ਸ਼ੂਟ ਕਰਨਾ ਕਿ ਨਹੀਂ ਕਰਨਾ ਕੁਛ ਸਵੇਰ ਦਾ। ਸਰ ਸ਼ੂਟ ਦੀ ਤਾਂ ਦਿੱਕਤ ਆ ਰਹੀ ਹੈ ਸਾਨੂੰ। ਸਰ ਉਹੀ ਤਾਂ ਸੋਚ ਰਹੇ ਸੀ ਕਿ ਸ਼ੂਟ ਕਰਨਾ ਕਿੱਦਾਂ। ਕਰਨਾ ਕਿੱਦਾਂ? ਉਹ ਜਿੱਦਾਂ ਰੋਜ਼ ਕਰੀਦਾ ਉੱਦਾਂ ਹੀ ਕਰੋ। ਆ ਪੈਸੇ ਖਰਚ ਕੇ ਮੈਂ ਮੁੰਨਾ ਰੱਖਿਆ ਥਾ ਕੈਮਰਾਮੈਨ, ਉਹ ਤੋਂ ਆਟਾ ਥੋੜ੍ਹੀ ਪਿਸਵਾਉਣਾ। ਆਟਾ ਉਹਨੇ ਕੀ ਪੀਸਣਾ, ਉਹ ਕੋ ਤਾਂ ਆਪਦੇ ਕੰਮ ਨਹੀਂ ਹੁੰਦੇ। ਕਿਉਂ ਸਰ, ਤੁਹਾਨੂੰ ਕੀ ਦੱਸੀਏ, ਉਹ 24 ਘੰਟੇ ਫੋਨ ਤੇ ਲੱਗਾ ਰਹਿੰਦਾ, ਹੋਰ ਕੋਈ ਕੰਮ ਹੀ ਨਹੀਂ ਕਰ ਰਿਹਾ। ਸਰ ਅਸੀਂ ਉਹਨੂੰ ਪਿਛਲੇ 3 ਘੰਟੇ ਤੋਂ ਆਵਾਜ਼ਾਂ ਮਾਰ ਰਹੇ ਹਾਂ ਕਿ ਮੁੰਨਾ ਸਾਡੀ ਗੱਲ ਸੁਣ ਲੈ, ਕੰਮ ਕਰ ਲੈ, ਪਰ ਉਹ ਬੰਦਾ ਹੈ ਕਿ ਉਹਦੇ ਖਾਨੇ ਗੱਲ ਹੀ ਨਹੀਂ ਪੈ ਰਹੀ ਹੈ ਸਾਡੀ, ਪਤਾ ਨਹੀਂ ਕਿੱਥੇ ਲੱਗਾ ਹੋਇਆ। ਸਰ ਉਹ ਤੇ ਫੋਨ ਛੱਡਣ ਦਾ ਨਾਮ ਹੀ ਨਹੀਂ ਲੈ ਰਿਹਾ। ਅਸੀਂ ਉਹਨੂੰ ਪਿਆਰ ਨਾਲ ਵੀ ਸਮਝਾ ਕੇ ਦੇਖ ਲਿਆ, ਧਮਕਾ ਕੇ ਵੀ ਦੇਖ ਲਿਆ ਕਿ ਮੁੰਨਾ ਗੱਲ ਸੁਣ ਲੈ, ਪਰ ਸਰ ਉਹ ਤੇ ਟਸ ਤੋਂ ਮਸਤ ਨਹੀਂ ਹੈ ਬੰਦਾ। ਕਿਉਂ, ਠੀਕ ਤਾਂ ਹੈ, ਹੋਇਆ ਕੀ ਉਹਨੂੰ? ਸਰ ਮੈਨੂੰ ਲੱਗਦਾ ਉਹਦੀ ਵੀ ਕੋਈ ਗਰਲਫ੍ਰੈਂਡ ਬਣ ਗਈ ਹੈ, ਉਹਦੇ ਨਾਲ ਹੀ ਲੱਗਾ ਰਹਿੰਦਾ 24 ਘੰਟੇ। ਗਰਲਫ੍ਰੈਂਡ ਮੁੰਨੇ ਦੀ? ਪਰ ਉਹ ਤੇ ਵਿਆਹ ਨਹੀਂ ਹੋਇਆ। ਸਰ ਕੌਣ ਕਹਿੰਦਾ ਹੈ ਕਿ ਵਿਆਹ ਤੋਂ ਬਾਅਦ ਕੋਈ ਪਿਆਰ ਨਹੀਂ ਕਰ ਸਕਦਾ? ਰੂਪ ਜੀ ਕਿੱਦਾਂ ਦੀ ਗੱਲਾਂ ਕਰਦੇ ਪਏ ਤੁਸੀਂ? ਸਰ ਮੈਂ ਨਹੀਂ, ਸਰ ਮੁੰਨਾ ਇੱਦਾਂ ਕਹਿ ਰਿਹਾ ਸੀਗਾ। ਕਿਉਂ ਦੱਸ ਬੋਸ? ਸਰ ਉਹ ਤੇ ਪਾਗਲ ਹੋਇਆ ਵਾ ਜੀ ਪਿਆਰ 'ਚ। ਸਰ ਵਿਆਹਿਆ ਵਰਿਆ ਹੋ ਕੇ ਕਿਸੇ ਹੋਰ ਕੁੜੀ ਦੇ ਨਾਲ ਲੱਗਾ ਹੋਇਆ ਜੀ, ਪਤਾ ਨਹੀਂ ਕੀ ਹੋ ਗਿਆ ਉਹਨੂੰ। ਸਰ ਉਹ ਤੇ ਡਾਇਲੋਗ ਤੇ ਡਾਇਲੋਗ ਫਿਲਮੀ ਮਰੀ ਆ ਰਿਹਾ ਜੀ ਲਗਾਤਾਰ ਹੀ। ਅੱਛਾ, ਹਾਂਜੀ। ਐਸਲਾ ਕਿੱਥੇ? ਸਰ ਇਸ ਟਾਈਮ ਕਿਤੇ ਵੜਿਆ ਹੋਣ ਨੁੱਕਰ 'ਚ ਫੋਨ ਲੈ ਕੇ। ਸਰ ਐਗਜੈਕਟਲੀ ਮੈਂ ਸੱਚੀ ਕਹਿ ਸਕਦੀ ਹਾਂ ਇਹ ਚੀਜ਼, ਉਹਨੂੰ ਜਦੋਂ ਵੀ ਦੇਖ ਲਓ ਫੋਨ 'ਚ ਹੀ ਹੁੰਦਾ, ਇਸ ਟਾਈਮ ਵੀ ਉਹ ਫੋਨ ਹੀ ਚਲਾ ਰਿਹਾ ਹੋਣਾ, ਤੁਸੀਂ ਚਾਹੇ ਚੈੱਕ ਕਰ ਲਓ। ਸਰ ਹੁਣੇ ਅਜੇ ਥੋੜ੍ਹੀ ਦੇਰ ਪਹਿਲਾਂ ਹੀ ਮੈਂ ਕੰਨ ਨੂੰ ਫੋਨ ਲਾ ਕੇ ਸਟੂਡੀਓ ਵੱਲ ਜਾਂਦੇ ਹੋਏ ਦੇਖਿਆ ਜੀ ਉਹਨੂੰ। ਸਟੂਡੀਓ? ਹਾਂ ਆਓ ਚਲੀ, ਮੈਂ ਦੇਖਦਾ ਕਰਦਾ ਗੱਲ ਉਹਨੂੰ। ਤੇਰੇ ਨਾਲ ਮੈਨੂੰ ਬਹੁਤ ਦੁੱਖ ਹੈ ਇਸ ਗੱਲ ਦਾ। ਮੈਨੂੰ ਇਸ ਗੱਲ ਦਾ ਟੱਚ ਆਪਣੇ ਕਰਨਾ, ਪਿੰਟ ਪਿੰਟ ਆਵਾਜ਼ ਆਉਣੀ ਚਾਹੀਦੀ। ਬਹੁਤ ਮਾੜਾ ਹੋਇਆ ਮੁੰਨਾ ਤੇਰੇ ਨਾਲ, ਬਹੁਤ ਜ਼ਿਆਦਾ ਮਾੜਾ ਹੋਇਆ ਮੁੰਨਾ, ਤਬਾਹ ਹੋ ਗਿਆ। ਬਹੁਤ ਦੁੱਖ ਹੈ ਇਸ ਗੱਲ ਦਾ। ਰੋਣ ਵਾਲਿਆਂ ਨੂੰ ਬੁਲਾਓ, ਗਾਉਣ ਵਾਲਿਆਂ ਨੂੰ। ਓਏ ਆ ਕੀ ਮੂੰਹ ਪਾੜ ਪਾੜ ਰੋਈ ਜਾਂਦਾ, ਕੀ ਹੋਇਆ? ਸਰ ਇਹੋ ਜਿਹਾ ਦਿਨ ਵੀ ਵੇਖਣਾ ਪੈਣਾ ਸੀ। ਪੱਪੂ ਹੋਇਆ ਕੀ ਆ? ਇੰਨਾ ਕੁਛ ਹੋ ਗਿਆ, ਵੇਖੋ ਚਪਟੇ ਮੂੰਹ ਵਾਲਾ ਪੁੱਛੀ ਜਾਂਦਾ ਹੋਇਆ ਕੀ? ਓਏ ਕੀ ਫੱਫੇ ਕੁੱਟਣੀ ਜਨਾਨੀਆਂ ਵਾਂਗ ਵਹਿਣ ਪਾਈ ਜਾਂਦਾ, ਹੁਣ ਬੋਲੇਗਾ ਵੀ ਕਿ ਹਾਏ ਹਾਏ ਕਰੀ ਜਾਏਗਾ? ਓਏ ਵੀ ਬੋਲਦੀ ਜੋ, ਓਏ ਇਹਦੇ ਮੂੰਹ 'ਚ ਵੀ ਜ਼ਬਾਨ ਹੈਗੀ, ਇਹਦਾ ਵੀ ਕਿਤੇ ਕਾਂ ਹਿੱਲਿਆ ਜੀਭ ਦੇ ਨਾਲ ਅੱਜ। ਹਾਏ ਓ ਰੱਬਾ, ਹੋਇਆ ਕੀ ਹੈ? ਸਰ ਮੈਂ ਕੀ ਦੱਸਾਂ, ਜਿਹੜਾ ਆਪਣਾ ਮੁੰਨਾ ਹੈ ਨਾ, ਸਰ ਮੁੰਨਾ ਇੱਕ ਕੁੜੀ ਨਾਲ ਸੋਸ਼ਲ ਮੀਡੀਆ ਦੇ ਪਲੇਟਫਾਰਮ 'ਤੇ ਜਿਹੜੀ ਚੈਟਿੰਗ ਕਰਦਾ ਸੀ, ਮੈਸੇਜ ਕਰਦਾ ਸੀ, ਗੱਲਾਂ ਕਰਦਾ ਸੀ, ਉਹ ਕੁੜੀ ਨਹੀਂ ਆ। ਤੇ ਫੇਰ ਕੀ ਆ? ਉਹ ਮੁੰਡਾ ਮੁੰਨਾ। ਯਾਰ ਤੈਨੂੰ ਮੁੰਡੇ ਨਾਲ ਹੀ ਪਿਆਰ ਹੋ ਗਿਆ? ਬਕਵਾਸ ਨਾ ਕਰ, ਮੈਨੂੰ ਕੀ ਪਤਾ ਸੀ ਉਹ ਮੁੰਡਾ। ਮੈਂ ਤੇ ਆਪਣੇ ਵੱਲੋਂ ਸੱਚਾ ਸੁੱਚਾ ਪਿਆਰ ਕੀਤਾ ਸੀ ਉਹਨੂੰ ਕੁੜੀ ਸਮਝ ਕੇ, ਮੈਨੂੰ ਕੀ ਪਤਾ ਸੀ ਉਹ ਇਹ ਨਹੀਂ
बिजली पैनी है कदों नेरी आनी है कदों तूफान आने मुन्ना तुहानू मैं ना किन्नी वारी इनडायरेक्टली समझाया सी पर तुहानू समझ नहीं आया चल बस हुण रोना ओह देख जो हुंदा सही हुंदा ओह शुकर मना कुछ गलत होण तों पहला पता लग गया कि मुंडा सी ओह मुंडे दा घर टुट गया शुकर किदां मनावे घर टुट गया ओए इहने हुण मुंडे नाल थोड़ी व्याह करना सी ओए मुंडे दा घर टुट गया बंद कर ला सानू डर लगता ही दरअसल जिहड़े मुंडे नाल चैटिंग करदा सी ना ये कुड़ी समझ के सोशल मीडिया प्लेटफॉर्म से उन्हें इहदे कोल 15,000 रुपया अपने अकाउंट च पवा लिया ऑनलाइन ते इहने जिन्नी भी चैटिंग कीती है मैसेज कीते आ ਉਹਦੇ ਸਕਰੀਨਸ਼ਾਟ ਲੈ ਕੇ ਇਹਦੀ ਵੋਟੀ ਨੂੰ ਸੈਂਡ ਕਰਦੇ ਆ ਉਹ ਤੇਰੀ ਘਰ ਹੋਣੇ ਦਾ ਵੇਟ ਕਰਦੀ ਪਈ ਆ ਮੈਂ ਕਾਕੇ ਤੈਨੂੰ ਤਾਂ ਹੁਣ ਰੱਬ ਵੀ ਨਹੀਂ ਬਚਾ ਸਕਦਾ ਓਏ ਉਹ ਜਿਹੜੇ ਜਿਹੜੇ ਆਪਣੀ ਜਨਾਨੀਆਂ ਨਾਲ ਇਦਾਂ ਕਰਦੇ ਆ ਨਾ ਉਹਨਾਂ ਨੂੰ ਬਚਣ ਤੇ ਬਚਾਉਣ ਦਾ ਕੋਈ ਹੱਕ ਨਹੀਂ ਬੰਦਾ ਦੇਖ ਜੀ ਮੈਂ ਇਦਾਂ ਦਾ ਕੁਛ ਨਹੀਂ ਕੀਤਾ ਤੁਸੀਂ ਬੜੇ ਖੁਸ਼ ਨਸੀਬ ਹੋ ਲੇਕਿਨ ਤੁਸੀਂ ਖੁਸ਼ ਨਸੀਬ ਨਹੀਂ ਹੋ ਮੈਂ ਨਾ ਤੁਹਾਡੀਆਂ ਫੇਸਬੁੱਕ ਤੇ ਸਾਰੀਆਂ ਫੋਟੋਆਂ ਦੇਖ ਲਈਆਂ ਔਰ ਫੋਟੋਆਂ ਦੇ ਥੱਲੇ ਜਿਹੜੀ ਕੁੜੀਆਂ ਨੇ ਕਮੈਂਟ ਕੀਤੇ ਸੀ ਨਾ ਦਿਲ ਸਵੀਟੂ ਕੀ ਬਿੱਲੂ ਜ਼ਾਲਮਾ ਹੈ ਬਿੱਲੂ ਜ਼ਾਲਮਾ ਤੁਸੀਂ ਘਰ ਚੱਲੋ ਜਾ ਕੇ ਤੁਹਾਨੂੰ ਪਤਾ ਚੱਲੇਗਾ ਇਹ ਸ਼ਾਂਤੀ ਕਿੰਨੀ ਜ਼ਾਲਮ ਹੈ ਹੁਣ ਮੇਰਾ ਕੀ ਹੋਊਗਾ ਸਰਦਾਰ ਨੂੰ ਆਪਣੀ ਪਈ ਹੈ ਮੈਨੂੰ ਇਹ ਨਹੀਂ ਸਮਝ ਆ ਰਿਹਾ ਮੇਰਾ ਕੀ ਹੋਊਗਾ ਚੁੱਪ ਕਰ ਮੈਨੂੰ ਆਪਣੀ ਸਮਝ ਆ ਨਹੀਂ ਮੇਰਾ ਕੀ ਹੋਊਗਾ ਮੈਨੂੰ ਤੇ ਸਰ ਦੋਨਾਂ ਜਣਾਂ ਦੇ ਮਾੜੇ ਆਸਾਰ ਹੀ ਲੱਗ ਰਿਹਾ ਜੀ ਕੀ ਮਤਲਬ ਤੇਰਾ ਮਤਲਬ ਜੇ ਮੈਨੂੰ ਪਤਾ ਹੁੰਦਾ ਤੇ ਮੈਂ ਇੱਥੇ ਹੋਣਾ ਸੀਗਾ ਹਾਂ ਪਰ ਮੈਨੂੰ ਇਸ ਗੱਲ ਦਾ ਪਤਾ ਵੀ ਜਦੋਂ ਘਰ ਵਾਲੀ ਨੂੰ ਘਰ ਵਾਲੇ ਦੀ ਕੋਈ ਇੱਦਾਂ ਦੀ ਗੱਲ ਪਤਾ ਲੱਗ ਜਾਂਦੀ ਫਿਰ ਗਰਮਾ ਗਰਮ ਚਿਮਟੇ ਹੀ ਆਉਂਦੇ ਆ ਤੈਨੂੰ ਕਿੱਦਾਂ ਪਤਾ ਤੇਰਾ ਤਾਂ ਵਿਆਹ ਵੀ ਨਹੀਂ ਹੋਇਆ ਨਹੀਂ ਨਹੀਂ ਮੇਰਾ ਤੇ ਨਹੀਂ ਹੋਇਆ ਪਰ ਸਾਡੇ ਗੁਆਂਢ ਜੇ ਇੱਕ ਮੁੰਡਾ ਰਹਿੰਦਾ ਉਹਦੇ ਨਾਲ ਏਦਾਂ ਹੀ ਹੋਇਆ ਸੀ ਮੈਨੂੰ ਤਾਂ ਸਿੱਕ ਆਉਣਾ ਵੀ ਸ਼ੁਰੂ ਹੋ ਗਿਆ ਤੁਸੀਂ ਮੰਗੋ ਭਾਵੇਂ ਮਾਫੀ ਤੇ ਭਾਵੇਂ ਮਾਫੀਆਂ ਦੇ ਢੇਰ ਤੁਹਾਡਾ ਕੁਛ ਨਹੀਂ ਹੋ ਸਕਦਾ ਚਲੋ ਜਰਾ ਤੁਸੀਂ ਘਰ ਕਰੇ ਤਾਂ ਮੈਂ ਵੀ ਜਾਣਾ ਥੋੜਾ ਹੌਲੀ ਆਵਾਜ਼ ਚ ਬੋਲਿਓ ਮੈਂ ਇੱਧਰ ਖਤਮ ਕਰ ਲਵਾਂ ਸੋ ਪਿਆਰੇ ਦਰਸ਼ਕੋ ਜਿਵੇਂ ਕਿ ਤੁਸੀਂ ਦੇਖਿਆ ਸਾਡੇ ਸ਼ੋਅ ਦੇ ਵਿੱਚ ਸੋਸ਼ਲ ਮੀਡੀਆ 'ਤੇ ਅਸੀਂ ਦੱਸਿਆ ਵੀ ਕਿਸ ਤਰ੍ਹਾਂ ਸੋਸ਼ਲ ਮੀਡੀਆ ਦੇ ਉੱਤੇ ਲੋਕ ਧੋਖਾ ਦੇ ਕੇ ਤੁਹਾਡੇ ਨਾਲ ਫਲਰਟ ਔਰ ਫਰੋਡ ਕਰ ਸਕਦੇ ਹਨ ਇਸ ਕਰਕੇ ਜਿੰਨੇ ਵੀ ਸੋਸ਼ਲ ਮੀਡੀਆ ਦੇ ਪਲੇਟਫਾਰਮ ਹਨ ਉਹਨਾਂ ਦਾ ਇਸਤੇਮਾਲ ਕਰਨ ਲੱਗਿਆਂ ਇਸ ਗੱਲ ਦਾ ਧਿਆਨ ਰੱਖੋ ਕਿ ਤੁਹਾਡੇ ਨਾਲ ਕੋਈ ਧੋਖਾਧੜੀ ਨਾ ਹੋਵੇ ਸਤਰਕ ਰਹੋ ਸਾਵਧਾਨ ਰਹੋ ਅਤੇ ਦੇਖਦੇ ਰਹੋ ਕੈਰੀ ਔਨ ਖਬਰਾਂ ਕਾਲੀਆਂ ਚਿੱਟੀਆਂ ਖੱਟੀਆਂ ਮਿੱਟੀਆਂ ਆਉਣ ਲੱਗੀਆਂ ਖਬਰਾਂ ਅੱਜ ਕੱਲ੍ਹ ਆਉਣ ਲੱਗੀਆਂ ਖਬਰਾਂ ਕੈਰੀ ਆਨ ਖਬਰਾਂ ਕੈਰੀ ਆਨ ਖਬਰਾਂ ਕੈਰੀ ਆਨ ਕੈਰੀ ਆਨ ਕੈਰੀ ਆਨ ਖਬਰਾਂ ਕੈਰੀ ਆਨ ਖਬਰਾਂ ਕੈਰੀ ਆਨ ਖਬਰਾਂ ਕੈਰੀ ਆਨ ਕੈਰੀ ਆਨ ਕੈਰੀ ਆਨ ਖਬਰਾਂ